ਹੈਲੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚਿਕਨ ਬਿਰਿਆਨੀ। ਜਿਹਦੀ ਆਪਾਂ 1 ਕਿਲੋ ਚਿਕਨ ਲਿਆ ਆ। ਉਹਦੇ ਵਿੱਚ 2 ਟੇਬਲ ਸਪੂਨ ਪਾਏ ਆ ਕੌਰਨਫਲੋਰ। ਜੇ ਤੁਸੀਂ ਚਾਹੋ ਤਾਂ ਮੈਦਾ ਵੀ ਪਾ ਸਕਦੇ ਹੋ, ਬੇਸਣ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਹੁਣ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਾਲ ਹੀ ਨਾਲ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਗੈਸ ਔਨ ਕਰ ਲਿਆ। ਹੁਣ ਆਪਾਂ ਰਿਫਾਈਂਡ ਆਇਲ ਪਾਵਾਂਗੇ। ਆਪਾਂ ਚਿਕਨ ਨੂੰ ਫਰਾਈ ਕਰਾਂਗੇ। ਹਲਕਾ ਜਿਹਾ ਫਰਾਈ ਕਰਨਾ, ਜ਼ਿਆਦਾ ਫਰਾਈ ਨਹੀਂ ਕਰਨਾ ਹੈਗਾ, ਹਲਕਾ ਜਿਹਾ ਫਰਾਈ ਕਰਨਾ ਆ, ਕਿਉਂਕਿ ਚਿਕਨ ਹਲਕਾ ਜਿਹਾ ਫਰਾਈ ਕਰਨਾ ਬਿਰਿਆਨੀ ਬਹੁਤ ਵਧੀਆ ਬਣਦੀ ਹੈ। ਸਾਡਾ ਚਿਕਨ ਹਲਕਾ ਜਿਹਾ ਫਰਾਈ ਹੋ ਗਿਆ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਬਿਰਿਆਨੀ ਨੂੰ ਤੜਕਾ ਲਾਵਾਂਗੇ। ਕੁੱਕਰ ਵਿੱਚ ਆਪਾਂ ਸਰੋਂ ਦਾ ਆਇਲ ਪਾ ਲਿਆ ਥੋੜ੍ਹਾ ਜਿਹਾ। ਤੇਲ ਵਿੱਚ ਪਾਉਣ ਲਈ ਆਪਾਂ ਥੋੜ੍ਹੇ 2 ਇਲਾਚੀ ਲਈ ਹੈ, ਤੇਜ਼ ਪੱਤਾ ਔਰ ਥੋੜ੍ਹੇ ਜਿਹੇ ਲੌਂਗ ਲਏ ਆ। ਹੁਣ ਇਹਨਾਂ ਨੂੰ ਆਪਾਂ ਪਾ ਦਾਂਗੇ। 1 ਤੋਂ 2 ਸੈਕਿੰਡ ਤੱਕ ਪਕਾ ਲਾਂਗੇ। ਹੁਣ ਨਾਲ ਹੀ ਨਾਲ ਆਪਾਂ ਪਿਆਜ਼ ਪਾ ਲਾਂਗੇ। ਪਿਆਜ਼ ਨੂੰ ਆਪਾਂ ਬਰਾਊਨ ਕਰਨਾ ਆ ਚੰਗੀ ਤਰ੍ਹਾਂ। ਪਿਆਜ਼ ਸਾਡੇ ਬਰਾਊਨ ਹੋ ਗਏ। ਹੁਣ ਆਪਾਂ ਵਿੱਚ ਚਿਕਨ ਪਾ ਦਾਂਗੇ। ਚੰਗੀ ਤਰ੍ਹਾਂ ਹਿਲਾ ਲਾਂਗੇ ਦੋਨੋਂ ਚੀਜ਼ਾਂ ਨੂੰ। ਹੁਣ ਆਪਾਂ ਵਿੱਚ ਰਾਈਸ ਪਾਵਾਂਗੇ। ਆਪਾਂ 1.5 ਗਲਾਸ ਰਾਈਸ ਲਏ ਆ ਅਤੇ ਆਪਾਂ 1.5 ਗਲਾਸ ਹੀ ਪਾਣੀ ਪਾਵਾਂਗੇ। ਆਪਾਂ ਕੁੱਕਰ 'ਚ ਬਣਾਉਣੇ ਆ। ਜੇ ਤੁਸੀਂ ਪਤੀਲੇ 'ਚ ਬਣਾਉਣੇ ਆ ਤਾਂ ਫਿਰ ਤੁਸੀਂ 1.5 ਗਲਾਸ ਜੇ ਰਾਈਸ ਲਏ ਆ ਤਾਂ ਤੁਸੀਂ 3 ਗਲਾਸ ਪਾਣੀ ਪਾਣੇ, ਡਬਲ ਪਾਣੀ ਪਾਉਣਾ ਆ। ਇਸ ਕਰਕੇ ਆਪਾਂ 1.5 ਗਲਾਸ ਰਾਈਸ ਲਏ ਆ ਅਤੇ ਵਿੱਚ 1.5 ਗਲਾਸ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਉੱਪਰ ਐਕਸਟਰਾ ਪਾਣੀ ਪਾ ਦਾਂਗੇ। ਪਾਣੀ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਆਪਾਂ। ਵਿੱਚ 2 ਟੇਬਲ ਸਪੂਨ ਪਾਵਾਂਗੇ ਬਿਰਿਆਨੀ ਮਸਾਲਾ। वन टेबल स्पून पावांगे ਆਪਾਂ ਧਨੀਆ ਪਾਊਡਰ। थोड़ी रेड चिली पाउडर, थोड़ी जी हल्दी, हाफ टेबल स्पून पावांगे गर्म मसाला, थोड़ी जी काली मिर्च का पाउडर, और चंगी तरह मिक्स कर देंगे। चंगी तरह मिक्स करके विच आपां ग्रीन चिली पा देंगे। ग्रीन चिली पाने तो बाद आपां कुकर बंद कर देंगे। 2 विसलां मरावांगे। हुण देखते साडी बिरयानी रेडी हो गई है। देखो साडी बिरयानी बन के रेडी हो गई है, बहुत वधिया बनी है। हुण प्लेट च कढ लांगे। जे तुहानूं साडी वीडियो पसंद आई प्लीज़ लाइक करो, शेयर करो, कमेंट करना, साडे चैनल सबसक्राइब करो, बैल आइकन बटन दबाओ ताकि तुहानूं साडी नोटिफिकेशन मिलती रहे। थैंक यू।